ਬੰਦ ਦਰਵਾਜ਼ਾ ਭਾਗ ਤੀਜਾ। ਪ੍ਰਿੰਸੀਪਲ ਮਿਸ ਮਦਾਨ ਦੇ ਮਨ ਵਿੱਚ ਕਾਂਗੜਾ ਵਾਦੀ ਵਿੱਚ ਸਕੂਲ ਖੋਲ੍ਹਣ ਦਾ ਇੱਕ ਸੁਪਨਾ ਬੜੇ ਵਰ੍ਹਿਆਂ ਤੋਂ ਇੱਕ ਬੀਅ ਵਾਂਗ ਪਿਆ ਹੋਇਆ ਸੀ। ਕਾਂਗੜਾ ਵਾਦੀ ਦੇ ਪਿੰਡ ਨੂੰ ਫੋਲਦਿਆਂ ਮਿਸ ਮਦਾਨ ਨੂੰ ਪੰਚਰੁਖੀ ਸਟੇਸ਼ਨ ਤੋਂ ਕੋਈ 3 ਮੀਲ ਪਰ੍ਹਾਂ ਇੱਕ ਪਿੰਡ ਵਿੱਚ ਜ਼ਮੀਨ ਪਸੰਦ ਆਈ। ਮਿਸ ਮਦਾਨ ਦੇ ਸੁਪਨੇ ਦਾ ਬੀਅ ਉੱਗ ਪਿਆ। ਧੌਲਾ ਧਾਰ ਦੇ ਉੱਚੇ ਪਹਾੜਾਂ ਦੀ ਵੱਖੀ ਵਿੱਚ ਇਹ ਸਾਵੀਂ ਪੱਧਰੀ ਜ਼ਮੀਨ ਸੀ। ਇੱਕ ਪਾਸੇ ਚੰਗਾ ਵੱਡਾ ਪਹਾੜੀ ਨਾਲਾ ਵਗਦਾ ਸੀ, ਜਿਹਦੀ ਕੁੱਖ ਵਿੱਚ 3 ਘਰਾਟ ਸਨ। ਦੂਰ ਜਿੱਥੋਂ ਤੱਕ ਨਜ਼ਰ ਜਾਂਦੀ ਸੀ, ਉੱਚੇ ਨੀਵੇਂ ਪੌੜੀਆਂ ਵਾਂਗ ਵਿਛੇ ਹੋਏ ਮਕਈ ਦੇ ਖੇਤ ਸਨ। ਲੱਕੜ ਦੇ ਛੱਜਿਆਂ ਵਾਲੇ ਤੇ ਸਲੇਟਾਂ ਦੀਆਂ ਛੱਤਾਂ ਵਾਲੇ ਪਹਾੜੀ ਘਰ ਇਸ ਜ਼ਮੀਨ ਤੋਂ ਥੋੜ੍ਹੀ ਜਿਹੀ ਵਿੱਥ ਉੱਤੇ ਸਨ। ਇੱਕ ਬਗੀਚਾ ਵੀ ਇਸ ਜ਼ਮੀਨ ਵਿੱਚ ਪੈਂਦਾ ਸੀ, ਜਿੱਥੇ ਅਮਰੂਦਾਂ ਤੇ ਅਨਾਰਾਂ ਦੇ ਰੁੱਖ ਫਲ ਦਿੰਦੇ ਪਏ ਸਨ। ਕਿਸੇ ਕਿਸਾਨ ਨੇ ਆਪਣੇ ਪੱਕੇ ਹੋਏ ਖੇਤ ਦੀ ਵੀ ਇਹੋ ਜਿਹੀ ਰਾਖੀ ਨਹੀਂ ਕੀਤੀ ਹੋਈ। ਮਿੱਟੀ ਵਿੱਚ ਕਹੀਆਂ ਵੱਜਦੀਆਂ, ਨੀਹਾਂ ਭਰੀਂਦੀਆਂ, ਇੱਟਾਂ ਚੁਣੀਂਦੀਆਂ ਤੇ ਮਿਸ ਮਦਾਨ ਸਾਹਮਣੇ ਇੱਕ ਰੁੱਖ ਹੇਠਾਂ ਬਹਿ ਕੇ ਆਪਣੇ ਸੁਪਨੇ ਨੂੰ ਉੱਗਦਿਆਂ ਵੇਖਦੀ ਰਹਿੰਦੀ। ਇਹ ਗਰਮੀਆਂ ਦੇ ਉਹ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਪੰਜਾਬ ਦੇ ਕਾਲਜਾਂ ਵਿੱਚ ਛੁੱਟੀਆਂ ਹੁੰਦੀਆਂ। ਕੰਮੀ ਆਪਣੇ ਕਾਲਜ ਦਾ ਅਖੀਰਲਾ ਵਰ੍ਹਾ ਮੁਕਾ ਚੁੱਕੀ ਸੀ, ਇਸ ਲਈ ਮਿਸ ਮਦਾਨ ਨੂੰ ਇਕੱਲਿਆਂ ਨਾ ਆਉਣਾ ਪਿਆ। ਕੰਮੀ ਉਹਦੇ ਉਸਰਨ ਵਾਲੇ ਸਕੂਲ ਦੀ ਪਹਿਲੀ ਮੁਲਾਜ਼ਮਾ ਸੀ। ਮਿਸ ਮਦਾਨ ਤੇ ਕੰਮੀ ਅੱਜ ਕੱਲ੍ਹ ਇੱਕ ਪਹਾੜੀ ਘਰ ਵਿੱਚ ਰਹਿੰਦੀਆਂ ਸਨ। ਸਕੂਲ ਦੀਆਂ ਤੇ ਸਟਾਫ ਘਰਾਂ ਦੀਆਂ ਕੰਧਾਂ ਦਿਨੋਂ ਦਿਨ ਉੱਚੀਆਂ ਹੁੰਦੀਆਂ ਜਾਂਦੀਆਂ ਸਨ, ਪਰ ਅਜੇ ਛੱਤਾਂ ਪੈਣੀਆਂ ਸਨ, ਬੂਹੇ ਬਾਰੀਆਂ ਲੱਗਣੇ ਸਨ, ਪਾਣੀ ਆਉਣਾ ਸੀ। ਸਰਕਾਰ ਨੇ ਬਿਜਲੀ ਦੇਣ ਦਾ ਇਕਰਾਰ ਕਰ ਲਿਆ ਸੀ। ਮਿਸ ਮਦਾਨ ਸਵੇਰ ਦੀ ਚਾਹ ਬਣਾਉਂਦੀ ਸੀ ਤੇ ਫਿਰ ਬਾਹਰ ਕਿਸੇ ਅਮਰੂਦ ਦੇ ਰੁੱਖ ਹੇਠਾਂ ਬਹਿ ਕੇ ਸਾਹਮਣੇ ਉਸਰਦੀਆਂ ਕੰਧਾਂ ਨੂੰ ਜਿਵੇਂ ਅੱਖਾਂ ਨਾਲ ਮਿਣਦੀ ਰਹਿੰਦੀ ਸੀ। ਕੰਮੀ ਰੋਟੀ ਪਕਾਉਂਦੀ, 2 ਡੱਬਿਆਂ ਵਿੱਚ ਦਾਲ ਸਬਜ਼ੀ ਤੇ ਇੱਕ ਡੱਬੇ ਵਿੱਚ ਚਾਵਲ ਜਾਂ ਰੋਟੀ ਪਾ ਕੇ ਅਮਰੂਦ ਦੇ ਰੁੱਖ ਹੇਠਾਂ ਲੈ ਆਉਂਦੀ। ਕੰਧਾਂ ਦਿਨੋਂ ਦਿਨ ਉੱਚੀਆਂ ਹੁੰਦੀਆਂ ਜਾਂਦੀਆਂ ਸਨ ਤੇ ਕੰਮੀ ਦਾ ਮਿਸ ਮਦਾਨ ਨਾਲ ਰਿਸ਼ਤਾ ਦਿਨੋਂ ਦਿਨ ਡੂੰਘਾ ਹੁੰਦਾ ਜਾਂਦਾ ਸੀ। ਫੌਜੀ ਪਿਓ ਆਪਣੇ ਬੱਚਿਆਂ ਨੂੰ ਉਸ ਸਕੂਲ ਵਿੱਚ ਦਾਖਲ ਕਰਾਉਣ ਲਈ ਜਿਵੇਂ ਮਿਸ ਮਦਾਨ ਨਾਲੋਂ ਵੀ ਕਾਹਲੇ ਸਨ। ਰੋਜ਼ ਚਿੱਠੀਆਂ ਦੀ ਇੱਕ ਥਾਈ ਆਉਂਦੀ ਤੇ ਮਿਸ ਮਦਾਨ ਦੀਆਂ ਅੱਖਾਂ ਵਿੱਚ ਆਪਣੇ ਸਕੂਲ ਦਾ ਸੁਪਨਾ ਸਕੂਲ ਦੀਆਂ ਕੰਧਾਂ ਨਾਲੋਂ ਵੀ ਉੱਚਾ ਹੋ ਜਾਂਦਾ। ਕੰਮੀ ਦਾ ਪਿਓ ਕੰਮੀ ਨੂੰ ਆਪਣੀ ਜਵਾਨ ਜਹਾਨ ਧੀ ਨੂੰ ਇੰਜ ਇੱਕ ਦੁਰਾਡੇ ਪਿੰਡ ਵਿੱਚ ਭੇਜ ਕੇ ਖੁਸ਼ ਨਹੀਂ ਸੀ। ਇਸ ਲਈ ਇੱਕ ਵਾਰੀ ਆਪ ਆਣ ਕੇ ਇੱਥੋਂ ਦਾ ਸਭ ਕੁਝ ਆਪਣੀ ਅੱਖੀਂ ਵੇਖ ਗਿਆ ਸੀ। ਤੂੰ ਇੰਜ ਛੁੱਟੀਆਂ ਵਿੱਚ ਕੁਝ ਦਿਨ ਆਪਣੇ ਪਿਤਾ ਕੋਲ ਕਿਉਂ ਨਹੀਂ ਰਹਿ ਆਉਂਦੀ ਕੰਮੀ? ਮੈਂ ਇੱਥੇ ਬੜੀ ਖੁਸ਼ ਹਾਂ। ਮੈਨੂੰ ਪਤਾ ਏ ਤੂੰ ਇਹ ਸਭ ਕੁਝ ਇਸ ਲਈ ਕਰਨੀ ਪਈ ਹੈ ਕਿ ਮੈਨੂੰ ਇੱਥੇ ਇਕੱਲਿਆਂ ਨਾ ਰਹਿਣਾ ਪਵੇ। ਮੈਂ ਇੰਨੀ ਉਪਕਾਰੀ ਨਹੀਂ ਜਿੰਨੀ ਤੁਸੀਂ ਸੋਚਿਆ ਏ। ਫਿਰ ਤੂੰ ਕਿਉਂ ਨਹੀਂ ਕੁਝ ਦਿਨ ਆਪਣੇ ਘਰ ਰਹਿ ਆਉਂਦੀ? ਮੇਰਾ ਘਰ ਕੋਈ ਨਹੀਂ। ਤੂੰ ਇਸ ਤਰ੍ਹਾਂ ਕਿਉਂ ਆਉਂਦੀ ਹੈ ਕੰਮੀ? ਤੇਰੇ ਪਿਓ ਦਾ ਘਰ ਤੇਰਾ ਘਰ ਨਹੀਂ? ਕੰਮੀ ਕੋਈ ਉੱਤਰ ਨਾ ਦੇ ਸਕੀ। ਫਿਰ ਠਹਿਰ ਕੇ ਆਖਣ ਲੱਗੀ, ਮੈਂ ਛੁੱਟੀਆਂ ਹੋਣ ਤੋਂ ਪਹਿਲਾਂ ਸੋਚਦੀ ਪਈ ਸਾਂ, ਛੁੱਟੀਆਂ ਹੋ ਜਾਣਗੀਆਂ, ਹੋਸਟਲ ਵਿੱਚ ਮੈਂ ਰਹਿ ਨਹੀਂ ਸਕਣਾ, ਕਿੱਥੇ ਜਾਵਾਂਗੀ? ਇਹ ਤਾਂ ਚੰਗਾ ਹੋਇਆ ਤੁਸੀਂ ਮੈਨੂੰ ਆਪਣੇ ਨਾਲ ਇੱਥੇ ਲੈ ਆਏ। ਇਹ ਪਹਿਲਾ ਦਿਨ ਸੀ ਜਦੋਂ ਮਿਸ ਮਦਾਨ ਨੇ ਕੰਮੀ ਦਾ ਸਿਰ ਆਪਣੀ ਝੋਲੀ ਵਿੱਚ ਲਿਆ। ਪਿਛਲੇ ਕਈਆਂ ਦਿਨਾਂ ਤੋਂ ਦੋਹਾਂ ਦਾ ਰਿਸ਼ਤਾ ਗੂੜੀ ਛਾਂ ਵਰਗਾ ਹੁੰਦਾ ਜਾਂਦਾ ਸੀ, ਪਰ ਅੱਜ ਜਿਵੇਂ ਇਸ ਰਿਸ਼ਤੇ ਨੂੰ ਫੁੱਲ ਪੈ ਗਏ। ਕੰਮੀ, ਤੇਰੇ ਛੋਟੇ ਜਿਹੇ ਮਨ ਵਿੱਚ ਕਿਹੜੀਆਂ ਉਦਾਸੀਆਂ ਭਰੀਆਂ ਹੋਈਆਂ ਨੇ? ਪਤਾ ਨਹੀਂ, ਪਰ ਮੈਨੂੰ ਜਾਪਦਾ ਏ ਮੈਂ ਆਪਣੇ ਜਨਮ ਤੋਂ ਲੈ ਕੇ ਉਦਾਸ ਹਾਂ, ਸ਼ਾਇਦ ਉਸ ਤੋਂ ਵੀ ਪਿਛਲੇ ਜਨਮ ਤੋਂ, ਆਪਣੀ ਮਾਂ ਦੇ ਜਨਮ ਤੋਂ। ਕੰਮੀ, ਤੇਰੀ ਮਾਂ ਦੀ ਜ਼ਿੰਦਗੀ ਖੁਸ਼ ਨਹੀਂ ਸੀ? ਨਹੀਂ, ਉਹਦਾ ਘਰ ਵੀ ਕੋਈ ਨਹੀਂ ਸੀ, ਪਰ ਤੇਰੇ ਪਿਓ ਦਾ ਘਰ? ਉਹ ਪਿਤਾ ਦਾ ਘਰ ਹੈ, ਮਾਂ ਦਾ ਘਰ ਨਹੀਂ ਸੀ। ਸ਼ਾਇਦ ਕਿਸੇ ਔਰਤ ਦਾ ਘਰ ਨਹੀਂ ਹੁੰਦਾ। ਕੰਮੀ, ਇਸੇ ਲਈ ਤਾਂ ਮੈਂ ਆਖਦੀ ਹਾਂ ਮੇਰਾ ਘਰ ਕੋਈ ਨਹੀਂ। ਜਿਹੜਾ ਦਰਵਾਜ਼ਾ ਮੇਰੀ ਮਾਂ ਵਾਸਤੇ ਭੀੜਿਆ ਗਿਆ, ਮੈਂ ਉਹ ਕਦੇ ਵੀ ਖੜਕਾਉਣਾ ਨਹੀਂ ਚਾਹੁੰਦੀ। ਮੇਰੀ ਮਾਂ। ਤੇ ਕੰਮੀ ਦਾ ਰੋਣ ਨਿਕਲ ਗਿਆ। ਮਿਸ ਮਦਾਨ ਦੇ ਅੰਦਰਲੀ ਔਰਤ, ਜਿਹੜੀ ਕਦੇ ਮਾਂ ਨਹੀਂ ਸੀ ਬਣ ਸਕੀ, ਅੱਜ ਅਚਾਨਕ ਮਾਂ ਬਣ ਗਈ। ਲੂਣੇ ਅਥਰੂਆਂ ਨੇ ਇਸ ਰਿਸ਼ਤੇ ਨੂੰ ਪਤਾ ਨਹੀਂ ਕਿੰਨਾ ਕੁ ਮਿੱਠਾ ਕਰ ਦਿੱਤਾ। ਮੇਰੀ ਮਾਂ ਸਾਰੀ ਰਾਤ ਉਹਦਾ ਦਰਵਾਜ਼ਾ ਖੜਕਾਉਂਦੀ ਰਹੀ। ਸਰਦੀਆਂ ਦੀ ਰਾਤ, ਬਾਹਰ ਠੰਡਾ ਫਰਸ਼ ਤੇ ਉਹਦੇ ਗਲ ਵਿੱਚ ਇੱਕੋ ਕਮੀਜ਼। ਕੰਮੀ ਦਾ ਦਿਲ ਉਹਦੇ ਹੋਠਾਂ ਉੱਤੇ ਆ ਗਿਆ। ਇੱਥੋਂ ਹੀ ਸਰਦੀ ਲੱਗ ਗਈ ਸੀ ਉਹਨੂੰ, ਜਦੋਂ ਅਚਾਨਕ ਮਿਸ ਮਦਾਨ ਨੇ ਜਿਵੇਂ ਕੱਬ ਕੇ ਪੁੱਛਿਆ। ਹਾਂ, ਅਚਾਨਕ ਸਰਦੀ ਲੱਗ ਗਈ ਸੀ। ਨਮੋਨੀਆ ਹੋ ਗਿਆ ਸੀ। ਬਥੇਰੇ ਡਾਕਟਰ ਬੁਲਾਏ ਸਨ। ਕਿਹੜੀ ਗੱਲ ਸੀ ਜਿਹੜੀ ਦੂਸਰੇ ਦਿਨ ਮੇਰੇ ਪਿਓ ਨੇ ਲੋਕਾਂ ਨੂੰ ਨਹੀਂ ਸੀ ਆਖੀ? ਹਮੇਸ਼ਾ ਆਦਮੀ ਔਰਤ ਨੂੰ ਘਰੋਂ ਕੱਢਦਾ ਏ, ਕਦੀ ਕਿਸੇ ਔਰਤ ਨੇ ਵੀ ਆਦਮੀ ਨੂੰ ਘਰੋਂ ਕੱਢਿਆ ਏ? ਇਸੇ ਲਈ ਨਾ ਕਿ ਘਰ ਹਮੇਸ਼ਾ ਆਦਮੀ ਦਾ ਹੁੰਦਾ ਏ, ਔਰਤ ਦਾ ਕੋਈ ਘਰ ਨਹੀਂ ਹੁੰਦਾ। ਕੰਮੀ ਦੀਆਂ ਅੱਖਾਂ ਵਿੱਚ ਇੰਨੇ ਅਥਰੂ ਸਨ ਜਿਵੇਂ ਉਹ ਇੱਕ ਜਨਮ ਦੇ ਨਾ ਹੋਣ। ਇੱਕ ਦਿਨ ਜਦੋਂ ਮੈਂ ਤੁਹਾਡੀ ਕੋਠੀ ਆਈ ਸਾਂ ਹੋਸਟਲ ਦੀ ਸੀਟ ਲਈ ਆਖਣ ਵਾਸਤੇ। ਹਾਂ, ਤੁਸਾਂ ਆਖਿਆ ਸੀ ਲੜਕੀਆਂ ਅਕਸਰ ਇਸ ਲਈ ਪੜ੍ਹਾਈ ਕਰਦੀਆਂ ਹਨ
ਕਿ ਉਹਨਾਂ ਦਾ ਵਿਆਹ ਚੰਗੀ ਥਾਂ ਹੋ ਜਾਵੇ। ਹਾਂ, ਤੇ ਮੈਂ ਆਖਿਆ ਸੀ ਮੈਂ ਇਸ ਲਈ ਪੜ੍ਹਾਈ ਨਹੀਂ ਕਰ ਰਹੀ। ਹਾਂ ਕੰਮੀ, ਮੈਂ ਸਿਰਫ ਇਸੇ ਲਈ ਪੜ੍ਹਾਈ ਕਰ ਰਹੀ ਸਾਂ ਕਿ ਮੈਨੂੰ ਕਦੀ ਕਿਸੇ ਦੇ ਉਸ ਦਰਵਾਜ਼ੇ 'ਤੇ ਨਾ ਜਾਣਾ ਪਵੇ ਜਿਹੜਾ ਪਿੱਛੋਂ ਮੇਰੇ ਲਈ ਬੰਦ ਹੋ ਜਾਏ। ਪਰ ਕੰਮੀ, ਕੀ ਆਖਣ ਲੱਗੇ ਸੋ? ਕੋਈ ਸਮੁੰਦਰ ਵਿੱਚ ਇਸ ਲਈ ਬੇੜੀ ਨਾ ਪਾਵੇ ਕਿ ਉਹ ਡੁੱਬ ਜਾਏਗੀ ਤੇ ਸਾਰੀ ਉਮਰ ਕੰਢੇ ਉੱਤੇ ਖਲੋਤਾ ਰਹੇ। ਮੈਂ ਇੰਜ ਖਲੋ ਕੇ ਵੇਖ ਚੁੱਕੀ ਹਾਂ ਕੰਮੀ। ਸਮਾਂ ਹੌਲੀ ਹੌਲੀ ਇਸ ਕਿਨਾਰੇ ਨੂੰ ਵੀ ਖੋਰ ਦਿੰਦਾ ਏ ਤੇ ਪਿੱਛੋਂ ਪਛਤਾਵੇ ਦੀਆਂ ਕੰਕਰਾਂ ਤੋਂ ਬਿਨਾਂ ਹੋਰ ਕੁਝ ਨਹੀਂ ਰਹਿ ਜਾਂਦਾ। ਬੇੜੀਆਂ ਵੀ ਹੌਲੀ ਹੌਲੀ ਸਮੁੰਦਰ ਦੀਆਂ ਛੱਲਾਂ ਨਾਲ ਘੁਲ ਕੇ ਥੱਕ ਜਾਂਦੀਆਂ ਨੇ, ਚੱਪੂ ਟੁੱਟ ਜਾਂਦੇ ਨੇ, ਬਾਦਬਾਨ ਛਿੱਜ ਜਾਂਦੇ ਨੇ, ਪਰ ਉਹਨਾਂ ਦੀ ਗਲੀ ਹੋਈ ਲੱਕੜ ਵਿੱਚ ਤੇ ਛਿੱਜੇ ਹੋਏ ਕੱਪੜੇ ਵਿੱਚ ਇੱਕ ਗਰੂਰ ਹੁੰਦਾ ਏ। ਕਿੰਨੀਆਂ ਲਹਿਰਾਂ ਉਹਨਾਂ ਨੇ ਆਪਣੇ ਪਿੰਡੇ ਉੱਤੇ ਸਹਾਰੀਆਂ, ਕਿੰਨੀਆਂ ਹਵਾਵਾਂ ਉਹਨਾਂ ਨੇ ਆਪਣੇ ਹੱਥਾਂ ਨਾਲ ਮੋੜੀਆਂ। ਅੱਛਾ, ਮੈਂ ਜ਼ਿੰਦਗੀ ਦੀਆਂ ਸਾਰੀਆਂ ਛੱਲਾਂ ਨੂੰ ਸਹਿ ਜਾਵਾਂਗੀ, ਸਾਰੀਆਂ ਹਵਾਵਾਂ, ਪਰ ਇਸ ਸਕੂਲ ਨੂੰ ਤੁਸੀਂ ਮੇਰੀ ਬੇੜੀ ਬਣੇ ਰਹਿਣ ਦੇਣਾ। ਕੰਮੀ ਜਿਵੇਂ ਰੋਂਦੀ ਰੋਂਦੀ ਹੱਸ ਪਈ। ਸਕੂਲ ਬੇੜੀ ਨਹੀਂ ਕੰਮੀ, ਇਹ ਕਿਨਾਰਾ ਏ। ਜਦੋਂ ਵੀ ਕਦੇ ਜ਼ਿੰਦਗੀ ਦੀਆਂ ਛੱਲਾਂ ਤੋਂ ਥੱਕ ਜਾਏ ਇਹਨੂੰ ਕਿਨਾਰਾ ਬਣਾ ਲਈ, ਪਰ ਇਹਦਾ ਦਰਵਾਜ਼ਾ ਮੇਰੇ ਲਈ ਹਮੇਸ਼ਾ ਖੁੱਲ੍ਹਾ ਰਹੇਗਾ। ਹਾਂ ਕੰਮੀ, ਇਹਦਾ ਦਰਵਾਜ਼ਾ ਤੇਰੇ ਮਨ ਦਾ ਦਰਵਾਜ਼ਾ ਏ, ਤੇਰੇ ਭਰੋਸੇ ਦਾ ਦਰਵਾਜ਼ਾ, ਆਪਣੇ ਆਪ ਵਿੱਚ ਭਰੋਸਾ, ਇਨਸਾਫ ਵਿੱਚ ਭਰੋਸਾ। ਮੈਨੂੰ ਇੰਨਾ ਕੁਝ ਨਹੀਂ ਪਤਾ, ਮੈਂ ਸਿਰਫ ਇਹੋ ਚਾਹੁੰਦੀ ਹਾਂ ਕਿ ਇਹ ਦਰਵਾਜ਼ਾ ਮੇਰਾ ਹੋ ਜਾਏ। ਮੈਂ ਦੁਨੀਆ ਵਿੱਚ ਹੋਰ ਕਿਸੇ ਦੇ ਦਰਵਾਜ਼ੇ ਉੱਤੇ ਜਾ ਨਹੀਂ ਸਕਣਾ। ਇਹ ਤੇਰਾ ਏ, ਹਮੇਸ਼ਾ ਤੇਰਾ ਏ। ਪਰ ਅਗਲੀ ਗੱਲ ਨਹੀਂ ਆਖਣੀ। ਅਗਲੀ ਗੱਲ ਪਤਾ ਨਹੀਂ ਹੋਰ ਕਿੰਨੀ ਕੁ ਲੰਮੀ ਹੋ ਜਾਂਦੀ। ਮਿਸਤਰੀ ਨੇ ਆਣ ਕੇ ਮਿਸ ਮੈਦਾਨ ਨੂੰ ਆਖਿਆ, ਛੱਤਾਂ ਪਾਉਣ ਲੱਗੇ ਹਾਂ। ਅਗਲੇ ਮਹੀਨੇ ਤੱਕ ਛੱਤਾਂ ਖੁੱਲ੍ਹ ਗਈਆਂ, ਦਰਵਾਜ਼ੇ ਲੱਗ ਗਏ ਤੇ ਉਹ ਸਕੂਲ ਨੂੰ ਆਰੰਭਣ ਵਾਲੇ ਦਿਨ ਜਦੋਂ ਸਭ ਤੋਂ ਵੱਡੇ ਦਰਵਾਜ਼ੇ ਉੱਤੇ ਲਿਖੇ ਹੋਏ ਸਕੂਲ ਦੇ ਨਾਂ ਉੱਤੇ ਕੱਪੜਾ ਹਟਾਇਆ ਗਿਆ, ਚਿੱਟੀ ਦੀਵਾਰ ਉੱਤੇ ਗੂੜ੍ਹੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਕਮਲ ਹਾਈ ਸਕੂਲ। ਸੈਂਕੜੇ ਮੂੰਹਾਂ ਦੀ ਭੀੜ ਵਿੱਚ ਕੰਮੀ ਮਿਸ ਮੈਦਾਨ ਦੇ ਖੱਬੇ ਪਾਸੇ ਖਲੋਤੀ ਹੋਈ ਸੀ। ਇੱਕ ਵੇਲ ਜਿਵੇਂ ਇੱਕ ਰੁੱਖ ਦੇ ਗਲ ਲੱਗ ਜਾਵੇ, ਇੰਜ ਕੰਮੀ ਦਾ ਸਿਰ ਮਿਸ ਮੈਦਾਨ ਦੇ ਮੋਢੇ ਨਾਲ ਲੱਗ ਗਿਆ ਤੇ ਕੰਮੀ ਦੇ ਮੂੰਹੋਂ ਸਿਰਫ ਇੰਨਾ ਨਿਕਲਿਆ, ਮਾਂ। ਕੰਮੀ ਰਹਿੰਦੀ ਭਾਵੇਂ ਸਕੂਲ ਦੇ ਸਟਾਫ ਕੁਆਟਰ ਵਿੱਚ ਸੀ, ਪਰ ਉਹਦੀਆਂ ਸਾਰੀਆਂ ਡੂੰਘੀਆਂ ਤਰਕਾਲਾਂ ਪ੍ਰਿੰਸੀਪਲ ਦੀ ਨਿਵੇਕਲੀ ਕਾਟੇਜ ਵਿੱਚ ਬੀਤਦੀਆਂ ਸਨ। ਦੋਹਾਂ ਨੂੰ ਇੱਕ ਅੰਦਰ ਵਾਲਾ ਨਾਤਾ ਲੱਭ ਪਿਆ ਸੀ। ਇੱਕ ਸ਼ਾਮ ਦੋਵੇਂ ਬਾਰੀ ਵਿੱਚ ਬੈਠੀਆਂ ਹੋਈਆਂ ਸਨ। ਨਿੱਕੀ ਨਿੱਕੀ ਕਿਣਮਿਣ ਸੀ, ਦੋਵੇਂ ਉਡੀਕਦੀਆਂ ਸਨ ਸ਼ਾਇਦ ਹੁਣੇ ਇਹ ਕੱਲਾ ਕਾਰਾ ਬੱਦਲ ਅੱਗੇ ਲੰਘ ਜਾਵੇਗਾ ਤੇ ਫਿਰ ਉਹ ਰੋਜ਼ ਵਾਂਗ ਪਰਲੇ ਪਾਰਲੇ ਖੇਤਾਂ ਵਿੱਚ ਘੁੰਮਣ ਜਾ ਸਕਣਗੀਆਂ। ਪਰ ਕੱਲਾ ਕਾਰਾ ਬੱਦਲ ਜਿਵੇਂ ਅੜ ਕੇ ਖਲੋ ਗਿਆ ਸੀ ਤੇ ਕਿਣਮਿਣ ਮੋਟੀਆਂ ਕਣੀਆਂ ਬਣ ਗਈ ਸੀ। ਬਾਹਰਲੀ ਕੱਚੀ ਡੰਡੀ ਉੱਤੇ ਅਜੇ ਵੀ ਆਵਾਜਾਈ ਨਹੀਂ ਸੀ ਰੁਕੀ। ਕਦੇ ਕੋਈ ਪਹਾੜ ਨੂੰ ਪਾਣੀ ਦਾ ਘੜਾ ਚੁੱਕੀ ਉੱਥੋਂ ਲੰਘਦੀ ਦਿਸ ਪੈਂਦੀ, ਕਦੇ ਕੋਈ ਬਾਲੜੀ ਹੱਥ ਵਿੱਚ ਇੱਕ ਪਤਲੀ ਜਿਹੀ ਲੱਕੜ ਦੀ ਡੰਡੀ ਫੜੀ 2-4 ਬੱਕਰੀਆਂ ਨੂੰ ਆਪਣੇ ਅੱਗੇ ਲਾਈ ਉਦੋਂ ਲੰਘ ਜਾਂਦੀ ਤੇ ਫਿਰ 5-6 ਪਹਾੜਾਂ ਸਾਹਮਣੀ ਬੋਲੀ ਉੱਤੋਂ ਇਕੱਠੀਆਂ ਉਤਰ ਆਉਂਦੀਆਂ। ਪੈਰ ਨੰਗੇ, ਲੱਕ ਦੇ ਲਹਿੰਗੇ ਤੇ ਗਲਾਂ ਦੀਆਂ ਕੁੜਤੀਆਂ ਭਿੱਜ ਭਿੱਜ ਕੇ ਪਿੰਡਿਆਂ ਦੇ ਨਾਲ ਚਮੁੱਟੀਆਂ ਹੋਈਆਂ, ਸਿਰਾਂ ਉੱਤੇ ਪਾਣੀ ਦੇ ਘੜੇ, ਬਾਹਾਂ ਵਿੱਚ ਕੱਚ ਦੇ ਤੇ ਚਾਂਦੀ ਦੇ ਗਜਰਿਆਂ ਦਾ ਭਾਰ। ਸਾਰੀਆਂ ਨੇ ਜਿਵੇਂ ਆਪੋ ਆਪਣੀਆਂ ਕਲਪਨਾ ਦੇ ਧਾਗਿਆਂ ਨੂੰ ਜੋੜ ਕੇ ਇੱਕ ਸਾਂਝਾ ਗੀਤ ਬੁਣ ਲਿਆ ਸੀ। ਸਾਰੀਆਂ ਸਿਰ ਤੋਂ ਪੈਰਾਂ ਤੱਕ ਮੀਂਹ ਨਾਲ ਤੇ ਗੀਤ ਨਾਲ ਭਿੱਜਦੀਆਂ ਨੁੱਚੜਦੀਆਂ ਜਾਂਦੀਆਂ ਸਨ। ਇਹ ਕੱਤਣ ਤੂੰਬਣ, ਚੁੱਲ੍ਹਾ ਚੌਂਕਾ, ਅੱਗ ਦਾ ਆਹਰ, ਪਾਣੀ ਦਾ ਆਹਰ, ਇੱਕ ਔਰਤ ਆਪਣੇ ਹੱਡਾਂ ਉੱਤੇ ਇਹ ਸਭ ਕੁਝ ਕਿਉਂ ਝਾਕਦੀ ਏ? ਭਾਰ ਭਾਵੇਂ ਕੱਚ ਦਾ ਹੋਵੇ, ਚਾਂਦੀ ਦਾ ਹੋਵੇ ਜਾਂ ਮਿੱਟੀ ਦੇ ਘੜੇ ਦਾ ਹੋਵੇ, ਭਾਰ ਤਾਂ ਭਾਰ ਹੀ ਹੁੰਦਾ ਏ। ਕਿਸੇ ਮੀਏ ਅਲਗੋਜੂਏ ਦੀ ਮੁਹਤਾਜੀ, ਹੱਡਾਂ ਨਾਲੋਂ ਵੀ ਬਹੁਤੀ ਮਨ ਨਾਲ ਉਹਦੀ ਗੁਲਾਮੀ। ਤੇ ਕੰਮੀ ਦੇ ਮਨ ਵਿੱਚ ਇੱਕ ਸਿੱਲ ਚੜ੍ਹਦੀ ਪਈ ਸੀ। ਬਾਰੀ ਤੋਂ ਬਾਹਰ ਮੀਂਹ ਵਸਦਾ ਪਿਆ ਸੀ, ਗੀਤ ਵਸਦਾ ਪਿਆ ਸੀ। ਕੰਮੀ, ਤੇਰੀ ਮੰਗਣੀ ਹੋ ਚੁੱਕੀ ਹੈ? ਇੱਕ ਦਿਨ ਅਚਾਨਕ ਮਾਂ ਨੇ ਪੁੱਛਿਆ। ਮੰਗਣੀ? ਮੈਂ ਛੋਟੀ ਹੁੰਦੀ ਸਾਂ, ਸ਼ਾਇਦ 5ਵੀਂ ਵਿੱਚ ਪੜ੍ਹਦੀ ਸਾਂ, ਜਦੋਂ ਇੱਕ ਵਾਰ ਮੇਰੀ ਮਾਂ ਨੇ ਆਪਣੀ ਸਹੇਲੀ ਨਾਲ ਗੱਲਾਂ ਕਰਦਿਆਂ ਗੱਲਾਂ ਵਿੱਚ ਗੱਲ ਕੀਤੀ ਸੀ, ਜੇ ਉਸੇ ਗੱਲ ਨੂੰ ਮੰਗਣੀ ਆਖ ਲਿਆ ਜਾਏ ਤਾਂ। ਮੈਨੂੰ ਚਿੱਠੀ ਆਈ ਹੈ ਤੇਰੇ ਪਿਤਾ ਜੀ ਦੀ। ਮੈਨੂੰ ਵੀ ਆਈ ਹੈ। ਉਹ ਉਸ ਗੱਲ ਨੂੰ ਮੰਗਣੀ ਹੋਈ ਉਹ ਆਖਦੇ ਨੇ ਤੇ ਹੁਣ, ਹਾਂ, ਉਹ ਮੇਰਾ ਵਿਆਹ ਕਰਨਾ ਚਾਹੁੰਦੇ ਨੇ। ਤੂੰ ਕੀ ਜਵਾਬ ਦਿੱਤਾ ਏ? ਅਜੇ ਤੱਕ ਕੁਝ ਨਹੀਂ ਦਿੱਤਾ। ਮੇਰੇ ਕੋਲ ਜਵਾਬ ਹੈ ਹੀ ਕੋਈ ਨਹੀਂ। ਤੂੰ ਉਸ ਲੜਕੇ ਨੂੰ ਚੰਗੀ ਤਰ੍ਹਾਂ ਵੇਖਿਆ ਹੋਇਆ ਏ? ਹਾਂ, ਵੇਖਿਆ ਹੋਇਆ ਏ, ਪਰ ਵੇਖਣ ਤੇ ਜਾਣਨ ਵਿੱਚ ਬੜਾ ਫਰਕ ਹੁੰਦਾ ਹੈ ਮਾਂ। ਜਾਣਿਆ ਤਾਂ ਸ਼ਾਇਦ ਕਿਸੇ ਨੂੰ ਨਹੀਂ ਜਾ ਸਕਦਾ, ਦੂਸਰੇ ਨੂੰ ਕੀ ਆਪਣੇ ਆਪ ਨੂੰ ਵੀ ਜਾਣਿਆ ਨਹੀਂ ਜਾ ਸਕਦਾ। ਇਹ ਠੀਕ ਹੋਵੇਗਾ ਮਾਂ, ਪਰ ਆਪਣੀ ਇੱਕ ਗੱਲ ਮੈਨੂੰ ਬੜੀ ਜਾਣੀ ਹੋਈ ਲੱਗਦੀ ਹੈ। ਮੈਨੂੰ ਪਤਾ ਏ ਉਹ ਗੱਲ, ਪਰ ਕੰਮੀ। ਹਾਂ ਮਾਂ, ਜੇ ਤੇਰੇ ਘਰ ਇੱਕ ਟੈਲੀਫੋਨ ਹੋਵੇ ਤੇ ਉਹਦਾ ਨੰਬਰ, ਕੁਝ ਵੀ ਸਮਝ ਲੈ, ਚੱਲ ਸਮਝ ਲੈ 27749 ਹੋਵੇ, ਫਿਰ ਤੂੰ ਆਪਣੇ ਘਰ ਬੈਠ ਕੇ ਉਹੀ ਨੰਬਰ ਮਿਲਾਈ ਜਾਵੇਂ ਤਾਂ ਟੈਲੀਫੋਨ ਵਿੱਚੋਂ ਕੋਈ ਆਵਾਜ਼ ਆਵੇਗੀ? ਉਹੀ ਨੰਬਰ? ਨਹੀਂ, ਕੋਈ ਆਵਾਜ਼ ਨਹੀਂ ਆਵੇਗੀ। ਆਵਾਜ਼ ਤਾਂ ਉਦੋਂ ਆਵੇਗੀ ਜਦੋਂ ਮੈਂ ਕੋਈ ਹੋਰ ਨੰਬਰ ਮਿਲਾਵਾਂਗੀ, ਕਿਸੇ ਬੇਗਾਨੇ ਘਰ ਦਾ ਨੰਬਰ। ਹਾਂ, ਇਹ ਜ਼ਿੰਦਗੀ ਵੀ ਇਸੇ ਤਰ੍ਹਾਂ ਹੈ ਕੰਮੀ। ਆਪਣੇ ਕਮਰੇ ਵਿੱਚ ਬੈਠ ਕੇ ਆਪਣੇ ਆਪ ਨਾਲ ਗੱਲਾਂ ਕਰੀ ਜਾਣੀਆਂ ਕੋਈ ਹੱਲ ਨਹੀਂ। ਜ਼ਿੰਦਗੀ ਦੇ ਇਸ ਯੰਤਰ ਵਿੱਚੋਂ ਜੇ ਕੋਈ ਆਵਾਜ਼ ਸੁਣਨੀ ਹੋਵੇ, ਆਪਣਾ ਨੰਬਰ ਨਹੀਂ ਕਿਸੇ ਹੋਰ ਦਾ ਨੰਬਰ ਮਿਲਾਉਣਾ ਪੈਂਦਾ ਏ। ਮਾਂ,
ਨਹੀਂ ਤਾਂ ਜ਼ਿੰਦਗੀ ਦਾ ਇਹ ਯੰਤਰ ਜਿਹਾ ਹੋਇਆ ਜਿਹਾ ਨਾ ਹੋਇਆ। ਇਹ ਬਣਿਆ ਹੀ ਇਸ ਲਈ ਹੈ, ਤੁਹਾਡੀ ਆਵਾਜ਼ ਕਿਸੇ ਤੱਕ ਜਾ ਸਕੇ, ਕਿਸੇ ਦੀ ਆਵਾਜ਼ ਤੁਹਾਡੇ ਤੱਕ ਆ ਸਕੇ। ਕੰਮੀ ਨੇ ਸਿਰ ਨੀਵਾਂ ਕਰ ਦਿੱਤਾ, ਜਿਵੇਂ ਉਹ ਸਾਰੀਆਂ ਦਲੀਲਾਂ ਡੋਲ ਦੇਣੀਆਂ ਚਾਹੁੰਦੀ ਹੋਵੇ। ਫਿਰ ਉਹਨੇ ਇੱਕ ਵਾਰੀ ਸਿਰ ਚੁੱਕਿਆ, ਮਾਂ ਦੇ ਮੂੰਹ ਵੱਲ ਵੇਖਿਆ। ਇੱਕ ਦਲੀਲ ਮੱਲੋ ਮੱਲੀ ਉਹਦੀ ਜ਼ੁਬਾਨ ਉੱਤੇ ਆ ਗਈ। ਮਾਂ, ਤੁਸੀਂ ਸਾਰੀ ਉਮਰ ਇਸ ਨੰਬਰ ਨੂੰ ਆਪਣੇ ਮੇਜ਼ ਉੱਤੇ ਅਡੋਲ ਰੱਖਿਆ। ਕਦੇ ਕਦੇ ਕੋਈ ਨੰਬਰ ਨਾ ਮਿਲਾਇਆ। ਤਾਈਂ ਤਾਂ ਅੱਜ ਆਖਨੀ ਹਾਂ ਕਿ ਇਹ ਸਭ ਕੁਝ ਗਲਤ ਹੈ। ਇਹ ਮਨੁੱਖੀ ਕਲਾ ਦੀ ਬੇਕਦਰੀ ਹੈ। ਮੈਂ ਵੀ ਨੰਬਰ ਮਿਲਾਇਆ ਸੀ ਕਦੇ ਕੰਮੀ, ਪਰ ਉਹ ਗਲਤ ਨੰਬਰ ਨਿਕਲ ਆਇਆ ਅਤੇ ਮੈਂ ਰੋਹ ਵਿੱਚ ਆ ਕੇ, ਉਦਾਸੀ ਵਿੱਚ ਆ ਕੇ ਇਸ ਯੰਤਰ ਦੀਆਂ ਜਿਵੇਂ ਤਾਰਾਂ ਹੀ ਲਾ ਛੱਡੀਆਂ। ਪਰ ਇਹ ਸਭ ਕੁਝ ਗਲਤ ਹੈ ਕੰਮੀ, ਇਹ ਮਨੁੱਖੀ ਕਲਾ ਦੀ ਬੇਕਦਰੀ ਹੈ। ਅਤੇ ਜੇ ਮੇਰੇ ਕੋਲ ਕੋਈ ਕਦਰ ਨਾ ਪੈ ਸਕੀ ਇਸ ਮਨੁੱਖੀ ਕਲਾ ਦੀ, ਫੇਰ ਮਾਂ, ਇਸ ਜੇ ਦੇ ਚੁਰਾਹੇ ਉੱਤੇ ਬੇੜੀਆਂ ਸੜਕਾਂ ਮਿਲਦੀਆਂ ਨੇ ਕੰਮੀ। ਕੋਈ ਸੜਕ ਖੱਡਾਂ ਵਿੱਚ ਲੈ ਜਾਂਦੀ ਹੈ, ਕੋਈ ਪਰਬਤਾਂ ਦੀਆਂ ਸਿਖਰਾਂ ਛੋਹ ਲੈਂਦੀ ਹੈ ਅਤੇ ਕੋਈ ਰੇਗਿਸਤਾਨ ਵਿੱਚ ਲੈ ਜਾਂਦੀ ਹੈ, ਜਿੱਥੇ ਨਾ ਇੱਕ ਬੂਟੇ ਦੀ ਛਾਂ ਅਤੇ ਨਾ ਇੱਕ ਘੁੱਟ ਪਾਣੀ। ਕੰਮੀ ਹੱਸ ਪਈ। ਪਰ ਜਿਹੜੇ ਲੋਕ ਹਰੀਆਂ ਵਾਦੀਆਂ ਵਿੱਚ ਗਏ ਨੇ, ਉਹ ਵੀ ਇਸ ਜੇ ਦੇ ਚੁਰਾਹੇ ਉੱਤੋਂ ਹੀ ਲੰਘ ਕੇ ਗਏ ਨੇ ਕੰਮੀ। ਰੇਗਿਸਤਾਨ ਵੀ ਪੈਰਾਂ ਨਾਲ ਇੰਨਾ ਅਨਿਆਂ ਨਹੀਂ ਕਰਦਾ ਜਿੰਨਾ। ਮੈਨੂੰ ਪਤਾ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਕਹਿਣਾ ਚਾਹੁੰਦੇ ਹੋ ਮਨੁੱਖੀ ਪੈਰਾਂ ਨੂੰ ਇਸ ਜੇ ਦੇ ਚੁਰਾਹੇ ਉੱਤੇ ਖੜਿਆਂ ਕਰ ਛੱਡਣਾ ਬਹੁਤਾ ਅਨਿਆਂ ਹੈ। ਹਾਂ, ਇਹੋ ਗੱਲ ਜਿਹੜੀ ਤੂੰ ਆਪ ਆਖ ਲਈ ਹੈ। ਮੈਂ ਤੈਨੂੰ ਇਹ ਨਹੀਂ ਆਖਦੀ ਕਿ ਤੂੰ ਜ਼ਰੂਰ ਉਸੇ ਲੜਕੇ ਨਾਲ, ਕੀ ਨਾਂ ਹੈ ਉਹਦਾ, ਪਾਲੀ, ਕਿ ਤੂੰ ਜ਼ਰੂਰ ਪਾਲੀ ਨਾਲ ਵਿਆਹ ਕਰਾ। ਉਹ ਹੋਵੇ ਕੋਈ ਹੋਰ ਹੋਵੇ, ਜਿੱਥੇ ਤੇਰਾ ਮਨ। ਮੇਰੇ ਮਨ ਨੇ ਸੁਪਨਿਆਂ ਤੋਂ ਸਿਵਾ ਕਦੀ ਕਿਸੇ ਨੂੰ ਇਸ ਨਜ਼ਰ ਨਾਲ ਵੇਖਿਆ ਹੀ ਨਹੀਂ। ਮੇਰੇ ਵਾਸਤੇ ਜਿਹਾ ਪਾਲੀ, ਜਿਹਾ ਕੋਈ ਹੋਰ। ਵੇਖਿਆ ਹੀ ਨਾ ਮਨ। ਦੁਨੀਆ ਨੂੰ ਅੱਖਾਂ ਖੋਲ੍ਹ ਕੇ ਤੱਕਣਾ ਭਾਵੇਂ ਛੱਡ ਦੇਵੇ, ਪਰ ਅੱਖਾਂ ਮੀਟ ਕੇ ਸੁਪਨਿਆਂ ਨੂੰ ਤੱਕਣਾ ਨਹੀਂ ਛੱਡਦਾ। ਸੁਪਨੇ ਤਾਂ ਕਾਗਜ਼ ਦੇ ਨਕਸ਼ੇ ਵਾਂਗ ਹੁੰਦੇ ਨੇ ਕੰਮੀ, ਪਰ ਇਹਨਾਂ ਦੀ ਉਸਾਰੀ ਵਾਸਤੇ ਮਿੱਟੀ ਵਿੱਚ ਵੀ ਹੱਥ ਲਬੇੜਨੇ ਪੈਂਦੇ ਨੇ। ਕੰਮੀ ਨੇ ਮਾਂ ਦੀ ਗੱਲ ਸੁਣੀ ਅਤੇ ਫਿਰ ਹੱਸ ਕੇ ਆਪਣੀਆਂ ਚਿੱਟੀਆਂ ਕੂਲੀਆਂ ਤਲੀਆਂ ਵੱਲ ਵੇਖਿਆ। ਮਾਂ ਨੇ ਕੰਮੀ ਦੀਆਂ ਦੋਵੇਂ ਤਲੀਆਂ ਆਪਣੇ ਹੱਥਾਂ ਵਿੱਚ ਫੜੀਆਂ। ਇਹਨਾਂ ਉੱਤੇ ਮਹਿੰਦੀ ਲੱਗੇਗੀ, ਇਹਨਾਂ ਉੱਤੇ। ਮਹਿੰਦੀ ਦਾ ਰੰਗ ਕਿੰਨੇ ਦਿਨ ਰਹੇਗਾ ਮਾਂ? ਕੰਮੀ, ਮੈਂ ਕੀ ਕਰਾਂ ਮਾਂ, ਮੈਨੂੰ ਆਪਣੀ ਮਾਂ ਦੇ ਹੱਥ ਨਹੀਂ ਭੁੱਲਦੇ। ਸਾਰਾ ਦਿਨ ਉਹ ਝਾੜੂ ਦਿੰਦੀ, ਭਾਂਡੇ ਮਾਂਜਦੀ, ਕੱਪੜੇ ਧੋਂਦੀ, ਅਤੇ ਫਿਰ ਜਦੋਂ ਮੇਰਾ ਪਿਓ ਉਹਨੂੰ ਮਾਰਦਾ, ਉਹਨਾਂ ਹੀ ਹੱਥਾਂ ਨਾਲ ਉਹ ਆਪਣੇ ਪਿੰਡੇ ਨੂੰ ਸੇਕ ਕਰਦੀ, ਉਹਨਾਂ ਹੀ ਹੱਥਾਂ ਨਾਲ ਉਹ ਆਪਣੇ ਅੱਥਰੂ ਪੂੰਝਦੀ, ਅਤੇ ਅਖੀਰ ਉਹਨਾਂ ਹੀ ਹੱਥਾਂ ਨਾਲ ਉਹ ਉਹਦਾ ਬੂਹਾ ਖੜਕਾਉਂਦੀ ਮਰ ਗਈ। ਕੰਮੀ, ਇਸ ਇੱਕ ਥਾਵੇਂ ਨਾ ਖਲੋ ਜਾ। ਇਹ ਜੇ ਦਾ ਚੁਰਾਹਾ ਏ। ਹਾਂ ਮਾਂ, ਮੈਨੂੰ ਅੱਜ ਦਾ ਸਾਰਾ ਸਬਕ ਯਾਦ ਹੈ। ਇਹ ਜੇ ਦਾ ਚੁਰਾਹਾ, ਇਹ ਟੈਲੀਫੋਨ ਦਾ ਨੰਬਰ। ਅੱਛਾ, ਮੈਂ ਹੋਰ ਸਭ ਕੁਝ ਭੁੱਲ ਜਾਵਾਂਗੀ, ਇਹ ਸਬਕ ਯਾਦ ਰੱਖਾਂਗੀ। ਮੈਂ ਤੇਰੇ ਪਿਤਾ ਜੀ ਨੂੰ ਕੀ ਲਿਖਾਂ? ਜੋ ਕੁਝ ਤੁਹਾਡਾ ਜੀ ਕਰਦਾ ਹੈ ਲਿਖ ਦਿਓ, ਪਰ ਮੈਂ ਇਹ ਨਹੀਂ ਆਖਦੀ ਕੰਮੀ ਕਿ ਤੂੰ ਜ਼ਰੂਰ ਉਸੇ ਲੜਕੇ ਨਾਲ। ਜੇ ਤੁਸੀਂ ਇੱਕ ਸੰਤਰੀ ਵਾਂਗ ਮੈਨੂੰ ਇਸ ਚੁਰਾਹੇ ਤੋਂ ਉਠਾਉਣ ਲਈ ਡੰਡਾ ਫੜ ਹੀ ਲਿਆ ਏ, ਤਾਂ ਫਿਰ ਭਾਵੇਂ ਕੋਈ ਸੜਕ ਹੋਵੇ ਜਿਹੜੀ ਪਹਿਲੋਂ ਸਾਹਮਣੇ ਆ ਗਈ। ਕੰਮੀ ਹੱਸ ਪਈ। ਮਾਂ ਨੂੰ ਜਾਪਿਆ ਕੰਮੀ ਦਾ ਹਾਸਾ ਇੱਕ ਬੱਦਲ ਵਾਂਗ ਸੀ ਅਤੇ ਅੱਜ ਉਹ ਤਕਦੀਰ ਦਿਆਂ ਉੱਚਿਆਂ ਪਹਾੜਾਂ ਨਾਲ ਟਕਰਾਉਣ ਲਈ ਤਿਆਰ ਹੋ ਗਿਆ ਸੀ। ਮਾਂ ਨੇ ਸਹਿਮ ਕੇ ਕੰਮੀ ਵੱਲ ਵੇਖਿਆ, ਜਿਵੇਂ ਉਹ ਆਖਦੀ ਪਈ ਹੋਵੇ, ਹਾਏ ਰੱਬਾ, ਕਿਤੇ ਇਹ ਹਾਸਾ ਕਣੀਓ ਕਣੀ ਨਾ ਹੋ ਜਾਵੇ। ਰੋਟੀ ਵੇਲਾ ਲੰਘ ਗਿਆ ਸੀ। ਸ਼ਾਮ ਦੀ ਚਾਹ ਦੇ ਆਹਰ ਵਿੱਚ ਅਜੇ ਥੋੜ੍ਹੀ ਜਿਹੀ ਦੇਰ ਸੀ। ਚੁੱਲ੍ਹੇ ਵਿੱਚ ਮੱਠਾ ਸੇਕ ਸੀ। ਕੰਮੀ ਅਤੇ ਉਹਦੀਆਂ 3 ਸਾਥੀ ਉਸਤਾਨੀਆਂ ਉਸ ਮੱਠੇ ਸੇਕ ਉੱਤੇ ਮਕਈ ਦੀਆਂ ਛੱਲੀਆਂ ਭੁੰਨਣ ਲੱਗ ਪਈਆਂ। ਬਾਹਰ ਬੀਬੀ, ਕੋਈ ਤੁਹਾਡਾ ਮਹਿਮਾਨ ਆਇਆ ਏ, ਸਕੂਲ ਦਾਸੀ ਨੇ ਆਣ ਕੇ ਆਖਿਆ। ਚਾਰੇ ਜਣੀਆਂ ਉਹਦੇ ਵੱਲ ਤੱਕੀਆਂ, ਪਰ ਉਹ ਸਿਰਫ ਕੰਮੀ ਵੱਲ ਵੇਖਦੀ ਪਈ ਸੀ। ਕਮਲ ਬੀਬੀ ਨੂੰ ਪੁੱਛਦਾ ਏ, ਦਾਸੀ ਨੇ ਵੇਰਵੇ ਨਾਲ ਆਖਿਆ। ਮੇਰਾ ਮਹਿਮਾਨ? ਮੇਰਾ ਕਿਹੜਾ ਮਹਿਮਾਨ ਆਇਆ ਏ? ਤੇਰੇ ਪਿਤਾ ਜੀ ਹੋਣਗੇ ਕੰਮੀ, ਕੋਲੋਂ ਇੱਕ ਜਣੀ ਨੇ ਆਖਿਆ। ਨਹੀਂ ਬੀਬੀ, ਇਹ ਤਾਂ ਕੋਈ ਜਵਾਨ ਜਹਾਨ ਹੈ, ਦਾਸੀ ਨੇ ਆਖਿਆ। ਪਿੰਡ ਦਾ ਹੀ ਕੋਈ ਬੰਦਾ ਏ? ਕੰਮੀ ਨੇ ਪੁੱਛਿਆ। ਨਾ ਬੀਬੀ, ਸ਼ਹਿਰ ਦਾ ਏ, ਹੱਥ ਵਿੱਚ ਸੂਟਕੇਸ ਵੀ ਹੈ, ਦਾਸੀ ਨੇ ਫਿਰ ਆਖਿਆ। ਐ ਲੈ ਫੜ ਇੱਕ ਛੱਲੀ ਲੈ ਜਾ, ਕਹੋ ਸੂ ਬਾਹਰ ਬਹਿ ਕੇ ਛੱਲੀ ਖਾਵੇ, ਹੁਣੇ ਆਉਂਦੀ ਹੈ ਕਮਲ ਬੀਬੀ। ਇੱਕ ਜਣੀ ਨੇ ਕੋਲਿਆਂ ਉੱਤੋਂ ਛੱਲੀ ਚੁੱਕ ਕੇ ਹੱਥ ਨਾਲ ਉਹਦੀ ਸਵਾਹ ਲਾਹੀ ਅਤੇ ਸਾਰੀਆਂ ਜਣੀਆਂ ਦਾ ਹਾਸਾ ਨਿਕਲ ਗਿਆ। ਜਿਹੜਾ ਵੀ ਹੈ ਉਹਨੂੰ ਮਹਿਮਾਨ ਘਰ ਵਿੱਚ ਲੈ ਜਾ, ਮੈਂ ਹੁਣੇ ਆਉਂਦੀ ਹਾਂ, ਕੰਮੀ ਨੇ ਆਖਿਆ। ਸਕੂਲ ਅਤੇ ਹੋਸਟਲ ਦੇ ਨਾਲ ਲੱਗਦਾ ਇੱਕ ਮਹਿਮਾਨ ਘਰ ਵੀ ਸੀ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਛੱਡਣ ਜਾਂ ਲੈਣ ਆਉਂਦੇ ਸਨ, ਉਹਨਾਂ ਨੂੰ ਇੱਕ ਰਾਤ ਇਸ ਪਿੰਡ ਜ਼ਰੂਰ ਰਹਿਣਾ ਪੈਂਦਾ ਸੀ, ਕਿਉਂਕਿ ਤਰਕਾਲਾਂ ਨੂੰ ਵਾਪਸੀ ਵਾਸਤੇ ਇੱਥੋਂ ਗੱਡੀ ਨਹੀਂ ਸੀ ਮਿਲਦੀ। ਸਟਾਫ ਕੁੜੀਆਂ ਦਾ ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਇਸੇ ਮਹਿਮਾਨ ਘਰ ਵਿੱਚ ਠਹਿਰਦਾ ਸੀ। ਮੈਨੂੰ ਭਲਾ ਕੌਣ ਮਿਲਣ ਆ ਗਿਆ? ਕੰਮੀ ਨੇ ਆਪਣੀ ਛੱਲੀ ਨਾਲੋਂ ਕੁਝ ਦਾਣੇ ਭੋਰ ਕੇ ਬਾਕੀ ਦੀ ਰਹਿੰਦੀ ਆਪਣੀ ਇੱਕ ਸਾਥਣ ਨੂੰ ਫੜਾ ਦਿੱਤੀ। ਚੱਲ ਵੇਖ ਲਈ ਨਾ ਜਾ ਕੇ, ਛੱਲੀ ਤੇ ਸਵਾਦ ਨਾਲ ਖਾ ਲੈ, ਲੂਣ ਲਾ ਦਿਆਂ ਥੋੜ੍ਹਾ ਜਿਹਾ। ਅਤੇ ਉਹਨੇ ਕੰਮੀ ਨੂੰ ਛੱਲੀ ਮੁੜ ਫੜਾ ਦਿੱਤੀ। ਕੁਝ ਚਿਰ ਪਿੱਛੋਂ ਕੰਮੀ ਜਦੋਂ ਮਹਿਮਾਨ ਘਰ ਵਿੱਚ ਆਈ, ਸਾਹਮਣੇ ਸਤਪਾਲ ਬੈਠਾ ਹੋਇਆ ਸੀ। ਤੁਸੀਂ? ਬੜੇ ਵਰ੍ਹਿਆਂ ਪਿੱਛੋਂ ਕੰਮੀ ਨੇ ਸਤਪਾਲ ਨੂੰ ਵੇਖਿਆ ਸੀ, ਪਰ ਉਹਨੂੰ ਪਛਾਣਨ ਵਿੱਚ ਔਖ ਨਾ ਹੋਇਆ। ਸਤਪਾਲ ਨੇ ਕੋਈ ਜਵਾਬ ਨਾ ਦਿੱਤਾ, ਸਿਰਫ ਕੰਮੀ ਵੱਲ ਵੇਖਿਆ। ਉਹਦੀ ਨਜ਼ਰ ਜਿਵੇਂ ਕੰਮੀ ਦਾ ਨਾਂ ਲੈ ਕੇ ਕੰਮੀ ਨੂੰ ਬੁਲਾਉਂਦੀ ਪਈ ਸੀ।
ਇਸ ਚੁੱਪ ਆਵਾਜ਼ ਵਿੱਚ ਜਿਵੇਂ ਇੱਕ ਰਿਸ਼ਤੇ ਦਾ ਦਾਅਵਾ ਸੀ, ਇੱਕ ਮਰਦਾਨਾ ਹੱਕ ਸੀ। ਕੰਮੀ ਨੂੰ ਜਾਪਿਆ ਹੁਣੇ ਉਹਦੇ ਅੰਦਰ ਕੁਝ ਬਾਗੀ ਹੋ ਜਾਵੇਗਾ। ਉਹ ਸਤਪਾਲ ਨਾਂ ਦੇ ਇਸ ਬੰਦੇ ਨਾਲ ਖੌਰੀ ਹੋ ਜਾਵੇਗੀ। ਉਹ ਖੋਰੇ ਕੀ ਕਹਿ ਬਹਿ ਜਾਵੇਗੀ। ਤੇ ਕੰਮੀ ਨੇ ਸਤਪਾਲ ਦੇ ਮੂੰਹ ਵੱਲ ਵੇਖਿਆ। ਉਹਦੇ ਮੂੰਹੋਂ ਕੋਈ ਖੌਰਾ ਬੋਲ ਨਾ ਨਿਕਲਿਆ। ਉਹਦੇ ਅੰਦਰ ਕੁਝ ਵੀ ਬਾਗੀ ਨਾ ਹੋਇਆ। ਹੈਰਾਨ ਜਿਹੀ ਹੋ ਕੇ ਕੰਮੀ ਨੇ ਸਿਰ ਨੀਵਾਂ ਪਾ ਲਿਆ। ਜੇ ਬੇਗਾਨਗੀ ਨਹੀਂ ਤਾਂ ਆਪਣੱਤ ਹੀ ਸਹੀ, ਕੰਮੀ ਨੇ ਆਪਣੇ ਆਪ ਨੂੰ ਆਖਿਆ ਤੇ ਫਿਰ ਇੱਕ ਵਾਰ ਅੱਖੀਆਂ ਚੁੱਕ ਕੇ ਸਤਪਾਲ ਦੇ ਮੂੰਹ ਵੱਲ ਵੇਖਿਆ। ਕੰਮੀ ਦੇ ਅੰਦਰੋਂ ਕੁਝ ਨਾ ਉੰਬਲਿਆ, ਕੋਈ ਹਰਫ ਉਹਦੇ ਹੋਠਾਂ ਵਿੱਚ ਨਾ ਨਿਕਲਿਆ। ਕੰਮੀ ਨੇ ਫਿਰ ਹੈਰਾਨ ਹੋ ਕੇ ਸਿਰ ਨੀਵਾਂ ਪਾ ਲਿਆ। ਨਾ ਬੇਗਾਨਗੀ, ਨਾ ਆਪਣੱਤ, ਇਹ ਮੇਰਾ ਮਨ ਕਿਹੋ ਜਿਹਾ ਏ? ਕੰਮੀ ਨੇ ਆਪਣੇ ਆਪ ਨੂੰ ਆਖਿਆ। ਆਉਣ ਤੋਂ ਪਹਿਲਾਂ ਮੈਨੂੰ ਖੱਤ ਲਿਖਣਾ ਚਾਹੀਦਾ ਸੀ, ਪਰ ਸਤਪਾਲ ਨੇ ਆਖਿਆ। ਕੋਈ ਗੱਲ ਨਹੀਂ। ਕੰਮੀ ਨੇ ਸਤਪਾਲ ਨੂੰ ਬਹੁਤੀ ਝਿਜਕ ਤੋਂ ਬਚਾ ਲਿਆ ਤੇ ਫਿਰ ਆਖਿਆ, ਚਾਹ ਭਿਜਵਾ ਦਿਆਂ? ਸਫ਼ਰ ਦਾ ਥਕੇਵਾਂ ਹੋਵੇਗਾ। ਕੰਮੀ ਨੇ ਚਾਹ ਭਿਜਵਾਈ। ਸਤਪਾਲ ਨੇ ਚਾਹ ਪੀਤੀ। ਕੋਈ 2 ਘੰਟੇ ਆਰਾਮ ਕੀਤਾ। ਸ਼ਾਮ ਨੂੰ 6 ਵਜੇ ਜਦੋਂ ਕੰਮੀ ਮੁੜ ਕੇ ਸਤਪਾਲ ਕੋਲ ਆਈ, ਇਹ ਤੁਹਾਡਾ ਸਕੂਲ ਬੜਾ ਹੀ ਸੋਹਣਾ ਏ, ਸਤਪਾਲ ਨੇ ਆਖਿਆ। ਤੁਸਾਂ ਅੰਦਰਲੇ ਕਮਰੇ ਵੇਖੇ ਨੇ? ਨਹੀਂ, ਮੈਂ ਅੰਦਰ ਤਾਂ ਨਹੀਂ ਗਿਆ, ਪਰ ਬਾਹਰੋਂ ਹੀ ਦਿਸਦਾ ਪਿਆ ਏ। ਇਹ ਸਾਰਾ ਆਲਾ ਦੁਆਲਾ। ਸਫ਼ਰ ਜ਼ਰੂਰ ਲੰਮਾ ਏ। ਸਟੇਸ਼ਨ ਤੋਂ ਉਤਰ ਕੇ ਇੱਥੇ ਪਹੁੰਚਣਾ ਵੀ ਜ਼ਰਾ ਔਖਾ ਏ, ਪਰ ਇੱਥੇ ਆਣ ਕੇ ਪੜ੍ਹਾਈ ਤੇ ਹੋਸਟਲ ਦਾ ਇੰਤਜ਼ਾਮ ਵੀ ਬੜਾ ਚੰਗਾ ਏ। ਤੁਸੀਂ ਮੇਰਾ ਮਤਲਬ ਹੈ ਪ੍ਰਿੰਸੀਪਲ ਨੂੰ ਮਿਲੇ ਹੋ? ਪ੍ਰਿੰਸੀਪਲ ਨੂੰ ਉਦੋਂ ਮਿਲਾਂਗਾ ਜਦੋਂ ਇੱਥੇ ਕਿਸੇ ਨੂੰ ਦਾਖਲ ਕਰਵਾਉਣ ਆਵਾਂਗਾ। ਸਤਪਾਲ ਹੱਸ ਪਿਆ। ਨਹੀਂ, ਮੇਰਾ ਮਤਲਬ ਸੀ ਸਾਡੀ ਪ੍ਰਿੰਸੀਪਲ। ਉਹ ਬਹੁਤ ਚੰਗੇ ਨੇ। ਕੰਮੀ ਨੂੰ ਵੀ ਹਾਸਾ ਆ ਗਿਆ। ਉਹਨਾਂ ਦਾ ਸਟਾਫ ਚੰਗਾ ਏ, ਉਹ ਵੀ ਜ਼ਰੂਰ ਚੰਗੇ ਹੋਣਗੇ, ਸਤਪਾਲ ਨੇ ਉਸਦੇ ਹੱਸਦੇ ਅੰਦਾਜ਼ ਵਿੱਚ ਆਖਿਆ। ਸਟਾਫ ਦਾ ਪਤਾ ਇੰਨੀ ਛੇਤੀ ਲੱਗ ਗਿਆ? ਸਾਰੇ ਸਟਾਫ ਦਾ ਤਾਂ ਨਹੀਂ, ਪਰ ਇੱਕ ਬੰਦੇ ਦਾ, ਸਤਪਾਲ ਨੇ ਅੱਗੇ ਤੋਂ ਬਹੁਤੀ ਆਪਣੱਤ ਨਾਲ ਕਿਹਾ। ਕੰਮੀ ਕੁਝ ਚਿਰ ਚੁੱਪ ਰਹੀ, ਫਿਰ ਆਖਣ ਲੱਗੀ, ਚਲੋ ਤੁਹਾਨੂੰ ਪ੍ਰਿੰਸੀਪਲ ਨਾਲ ਮਿਲਾਵਾਂ। ਚਲੋ। ਪ੍ਰਿੰਸੀਪਲ ਦੀ ਕਾਟੇਜ ਬੜੀ ਨਿਵੇਕਲੀ ਥਾਂ ਉੱਤੇ ਸੀ। ਮਹਿਮਾਨ ਘਰ ਤੋਂ ਨਿਕਲ ਕੇ ਸਾਰੀ ਸਕੂਲ ਇਮਾਰਤ ਤੇ ਸਟਾਫ ਕੁਆਟਰਾਂ ਨੂੰ ਲੰਘਦਿਆਂ ਕੋਈ ਇੱਕ ਖੇਤ ਦੀ ਵਾਟ ਹੋਰ ਲੰਘਣੀ ਪੈਂਦੀ ਸੀ। ਹੌਲੀ ਤੁਰਦਿਆਂ ਸਕੂਲ ਦੀਆਂ, ਪਿੰਡ ਦੀਆਂ, ਮੌਸਮ ਦੀਆਂ ਨਿੱਕੀਆਂ ਗੱਲਾਂ ਕਰਦਿਆਂ ਸਤਪਾਲ ਨੇ ਅਚਾਨਕ ਪੁੱਛਿਆ, ਪ੍ਰਿੰਸੀਪਲ ਨਾਲ ਮੈਨੂੰ ਕੀ ਆਖ ਕੇ ਮਿਲਾਓਗੇ? ਕੀ ਮਤਲਬ? ਕੰਮੀ ਕੁਝ ਤ੍ਰਹਿ ਗਈ। ਮੇਰਾ ਮਤਲਬ ਹੈ, ਕੀ ਆਖੋਗੇ? ਇਹ ਕੌਣ ਹੈ? ਸਤਪਾਲ ਦੇ ਸਵਾਲ ਵਿੱਚ ਇੱਕ ਸ਼ੌਕ ਹੀ ਸੀ। ਤੁਹਾਡਾ ਨਾਂ ਮੈਨੂੰ ਆਉਂਦਾ ਏ। ਕੰਮੀ ਨੇ ਉਸ ਸ਼ੌਕ ਜਿਹੇ ਸਵਾਲ ਦਾ ਬੜਾ ਸਾਦਾ ਜਵਾਬ ਦਿੱਤਾ। ਤੇ ਬਸ ਨਾਂ ਨਾਲ ਹੀ ਚੱਲ ਜਾਏਗਾ? ਸਤਪਾਲ ਨੇ ਉਸ ਸਵਾਲ ਨੂੰ ਮੁੱਕਣੇ ਨਾ ਦਿੱਤਾ। ਹਾਂ, ਕੰਮੀ ਨੇ ਸਿਰਫ ਇੰਨਾ ਆਖਿਆ। ਉਹ ਮੇਰਾ ਨਾਂ ਅੱਗੇ ਜਾਣਦੇ ਨੇ? ਸਤਪਾਲ ਨੇ ਜ਼ਰਾ ਠਹਿਰ ਕੇ ਫਿਰ ਉਸੇ ਸਵਾਲ ਵਿੱਚ ਇੱਕ ਕੰਨੀ ਫੜ ਲਈ। ਸ਼ਾਇਦ। ਕਿਸ ਤਰ੍ਹਾਂ? ਇੱਥੇ ਆਣ ਕੇ ਕੰਮੀ ਚੁੱਪ ਹੋ ਗਈ। ਪਿਤਾ ਜੀ ਨੇ ਸ਼ਾਇਦ ਉਹਨਾਂ ਨੂੰ ਕੋਈ ਖੱਤ ਲਿਖਿਆ ਸੀ, ਸਤਪਾਲ ਨੇ ਆਪ ਹੀ ਆਖਿਆ। ਕੰਮੀ ਨੇ ਫਿਰ ਵੀ ਕੁਝ ਨਾ ਕਿਹਾ। ਉਹਨਾਂ ਦੇ ਪਿਤਾ ਜੀ ਨੂੰ ਜਵਾਬ ਦਿੱਤਾ ਸੀ, ਸਤਪਾਲ ਨੇ ਹੀ ਫਿਰ ਆਖਿਆ। ਕੰਮੀ ਨੇ ਅਜੇ ਵੀ ਆਖਿਆ ਕੁਝ ਨਾ, ਪਰ ਇੱਕ ਵਾਰ ਸਤਪਾਲ ਦੇ ਵੱਲ ਵੇਖਿਆ। ਤੁਸਾਂ ਪਿਤਾ ਜੀ ਨੂੰ ਉਹਨਾਂ ਦੇ ਖੱਤ ਦਾ ਜਵਾਬ ਨਹੀਂ ਦਿੱਤਾ? ਹੁਣ ਕੰਮੀ ਨੂੰ ਗੱਲ ਕਰਨੀ ਪਈ। ਆਖਣ ਲੱਗੀ, ਮੈਂ ਲਿਖਣਾ ਉਹਨਾਂ ਨੂੰ ਖੱਤ? ਉਂਝ ਹੀ ਦੇਰ ਹੋ ਗਈ। ਉਹ ਇੱਥੇ ਆਉਣ ਲੱਗੇ ਸਨ। ਉਹ ਕਿਉਂ? ਆਪਣੇ ਖੱਤ ਦਾ ਜਵਾਬ ਲੈਣ ਲਈ। ਮੈਂ ਉਹਨਾਂ ਨੂੰ ਆਖਿਆ, ਤੁਸੀਂ ਨਾ ਜਾਓ, ਮੈਂ ਜਾ ਕੇ ਖੱਤ ਦਾ ਜਵਾਬ ਲੈ ਆਉਣਾ ਵਾਂ। ਤੇ ਫਿਰ ਸਤਪਾਲ ਤੁਰਦਾ ਖਲੋ ਗਿਆ। ਕੰਮੀ ਨੂੰ ਵੀ ਖਲੋਣਾ ਪਿਆ। ਉਹ ਮੁਸਕਰਾਈ। ਤਾਂ ਤੁਸੀਂ ਚਿੱਠੀ ਰਸਾਉਣ ਦਾ ਕੰਮ ਕਰੋਗੇ? ਹਾਂ। ਪਹਿਲੋਂ ਸਤਪਾਲ ਨੇ ਸਿਰਫ ਇੰਨਾ ਹੀ ਆਖਿਆ, ਫਿਰ ਅੱਗੋਂ ਆਖ ਦਿੱਤਾ, ਉਹ ਵੀ ਚਿੱਠੀ ਰਸਾਉਣ ਹੀ ਲਿਜਾਂਦਾ ਏ, ਜਿਹਦੇ ਵਿੱਚ ਉਹਦੀ ਆਪਣੀ ਕਿਸਮਤ ਲਿਖੀ ਹੋਈ ਹੁੰਦੀ ਹੈ। ਕੰਮੀ ਨੇ ਸਿਰ ਨੀਵਾਂ ਪਾ ਲਿਆ। ਆਓ ਚੱਲੀਏ, ਕੰਮੀ ਨੇ ਹੌਲੀ ਜਿਹੀ ਆਖਿਆ। ਨਹੀਂ। ਤੇ ਸਤਪਾਲ ਨੇ ਪੋਲੀ ਜਿਹੀ ਕੰਮੀ ਦਾ ਹੱਥ ਫੜ ਲਿਆ। ਪਹਿਲੋਂ ਉਸ ਖੱਤ ਦਾ ਜਵਾਬ ਸੁਣ ਲਵਾਂ। ਕੰਮੀ ਨੇ ਹੱਥ ਛੁਡਾਇਆ ਨਾ, ਪਰ ਆਖਿਆ, ਚਿੱਠੀ ਰਸਾਉਣ ਕਿਸੇ ਦਾ ਖੱਤ ਰਾਹ ਵਿੱਚ ਹੀ ਪੜ੍ਹ ਲੈਂਦੇ ਨੇ? ਹਾਂ, ਜਿਨ੍ਹਾਂ ਖੱਤਾਂ ਵਿੱਚ ਉਹਨਾਂ ਦੀ ਕਿਸਮਤ ਲਿਖੀ ਹੋਈ ਹੋਵੇ। ਕੰਮੀ ਦਾ ਹੱਥ ਅਜੇ ਵੀ ਸਤਪਾਲ ਦੇ ਹੱਥ ਵਿੱਚ ਸੀ। ਜਿਹੜੀ ਹੈਰਾਨੀ ਕੰਮੀ ਨੂੰ ਦੁਪਹਿਰਾਂ ਵੇਲੇ ਹੋਈ ਸੀ, ਉਹੀ ਹੈਰਾਨੀ ਉਸਨੂੰ ਹੁਣ ਤਰਕਾਲਾਂ ਵੇਲੇ ਹੋਈ। ਉਹਨੇ ਸਤਪਾਲ ਦੇ ਮੂੰਹ ਵੱਲ ਵੇਖਿਆ ਨਾ। ਉਹਦੇ ਅੰਦਰ ਕੋਈ ਬੇਗਾਨਗੀ ਆਈ, ਨਾ ਕੋਈ ਆਪਣੱਤ, ਤੇ ਉਹਨੇ ਮੂੰਹ ਨੀਵਾਂ ਕਰਕੇ ਇੱਕ ਮਾੜਾ ਜਿਹਾ ਹੌਂਕਾ ਲਿਆ। ਕਮਲ, ਤੂੰ ਖੁਸ਼ ਨਹੀਂ? ਸਤਪਾਲ ਨੇ ਇਸ ਪਤਲੇ ਹਨੇਰੇ ਵਿੱਚ ਕੰਮੀ ਦਾ ਹੌਂਕਾ ਵੇਖ ਲਿਆ ਸੀ। ਕੰਮੀ ਨੂੰ ਆਪਣੀ ਉਦਾਸੀ ਉਸ ਲਫ਼ਜ਼ ਵਾਂਗ ਜਾਪੀ ਜਿਹਦੇ ਉਹਨੂੰ ਮਾਇਨੇ ਨਾ ਆਉਂਦੇ ਹੋਣ। ਇਸ ਲਈ ਉਹ ਸ਼ਰਮਿੰਦੀ ਜਿਹੀ ਹੁੰਦੀ ਮੁਸਕਰਾ ਪਈ। ਨਹੀਂ, ਮੈਂ ਉਦਾਸ ਤੇ ਨਹੀਂ। ਮੈਨੂੰ ਪਤਾ ਏ ਅਜੇ ਮੇਰੀ ਨੌਕਰੀ ਕੋਈ ਬਹੁਤੀ ਚੰਗੀ ਨਹੀਂ। ਇਹ ਗੱਲ ਨਹੀਂ, ਕੰਮੀ ਨੇ ਛੇਤੀ ਨਾਲ ਆਖਿਆ। ਸਿਰਫ ਇਹ ਥਾਂ ਮੈਨੂੰ ਬੜੀ ਚੰਗੀ ਲੱਗਦੀ ਹੈ। ਤੇ ਕੰਮੀ ਨੇ ਖੇਤਾਂ ਦੇ ਪਾਰਲੇ ਸਿਰੇ ਉੱਚੇ ਪਹਾੜਾਂ ਵੱਲ ਤੱਕਿਆ ਤੇ ਫਿਰ ਮਨ ਦੀ ਸਾਰੀ ਉਦਾਸੀ ਨੂੰ ਇੱਕ ਮੁਸਕਰਾਹਟ ਦੇ ਘੋਲ ਵਿੱਚ ਕੁੱਟ-ਕੁੱਟ ਪੀਣ ਲੱਗ ਪਈ।